ਕਾਚੇ ਗੁਰ ਤੇ ਮੁਕਤ ਨਾ ਹੋਊ। ਕੱਚੇ ਜਿਹੜੇ ਧਾਰਨਾ ਤੇ ਹੀਣੇ ਗੁਰੂ ਸੀ, ਆਪ ਨਹੀਂ ਸੀ ਕਮਾਉਂਦੇ, ਸਾਨੂੰ ਉਪਦੇਸ਼ ਦਿੰਦੇ ਸਨ, ਉਹਨਾਂ ਦੀ ਸੰਗਤ ਕਰਕੇ ਮੁਕਤ ਨਾ ਹੋ ਸਕਿਆ। ਜਿਵੇਂ ਸਾਹਿਬ ਛੇਵੇਂ ਪਾਤਸ਼ਾਹ ਜਦੋਂ ਸਾਧ ਸਿੰਘ ਜੀ ਕਰਿਆਸ ਨੇ ਗਏ ਹਨ, ਉੱਥੇ ਇੱਕ ਸਰਪ ਵਾਲਾ ਭਾਰੀ ਅਜਗਰ ਸੀ ਜਿਹਦੇ ਕੀੜੇ ਪਏ ਹੋਏ ਸੀ, ਫਣ ਮਾਰਦਾ ਤੁਰਿਆ ਆ ਰਿਹਾ ਸੀ। ਭਾਈ ਬਿਧੀ ਚੰਦ ਨੇ ਕਿਹਾ, ਹਜ਼ੂਰ ਜੇ ਆਗਿਆ ਹੋਵੇ ਤਾਂ ਸੱਪ ਨੂੰ ਪਾਸੇ ਕਰ ਦਈਏ। ਮਹਾਰਾਜ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ, ਭਾਈ ਇਹ ਸਾਡੀ ਸ਼ਰਨ ਆਇਆ, ਆ ਜਾਣ ਦਿਓ। ਜਿਸ ਵਕਤ ਆਇਆ, ਹਜ਼ੂਰ ਨੇ ਆਪਣੇ ਚਰਨਾਂ ਦੇ ਅੰਗੂਠਾ ਉਹਦੇ ਉੱਤੇ ਛੁਹਾਇਆ, ਉਹਦਾ ਸਾਰਾ ਸਰੀਰ ਪਾਟ ਗਿਆ। ਪਾਟਣ ਤੋਂ ਉਹਦੇ ਅੰਦਰ ਜਿੰਨੇ ਕੀੜੇ ਸੀ ਕੁਰਬਲ ਕੁਰਬਲ ਕਰਦੇ ਸੀ, ਬਹੁਤ ਕੀੜਿਆਂ ਦਾ ਖਾਧਾ ਪਿਆ ਸੀ, ਛੇਕ ਪਾਏ ਪਏ ਸਨ। ਉਸ ਵੇਲੇ ਗੁਰੂ ਸਾਹਿਬ ਦੇ ਚਰਨ ਛੋਹਣ ਦਾ ਸਦਕਾ ਉਹਦੇ ਸਰੀਰ ਵਿੱਚੋਂ ਸਾਧ ਸੰਗਤ ਜੀ ਇੱਕ ਪ੍ਰਕਾਸ਼ ਵਾਲਾ ਸਰੀਰ ਪੈਦਾ ਹੋਇਆ। ਉਸ ਨੇ ਗੁਰੂ ਸਾਹਿਬ ਜੀ ਦੀ ਉਸਤਤ ਕੀਤੀ ਤੇ ਮਹਾਰਾਜ ਸਾਹਿਬ ਕਹਿਣ ਲੱਗੇ, ਭਾਈ ਤੂੰ ਕੌਣ ਹੈ? ਕਹਿਣ ਲੱਗਾ, ਮਹਾਰਾ ਮੈਂ ਇਸ ਇਲਾਕੇ ਦਾ ਬੜਾ ਪੰਡਿਤ ਵਿਦਵਾਨ ਸੀ ਤੇ ਮੇਰੇ ਬਹੁਤ ਸਾਰੇ ਦੇਸ਼ ਦੇ ਲੋਕ ਚੇਲੇ ਬਣ ਗਏ। ਮੈਂ ਉਹਨਾਂ ਦੇ ਤਾਂ ਹੀ ਨਾਮ ਦਾ ਉਪਦੇਸ਼ ਨਾ ਆਪ ਜਪਿਆ ਨਾ ਉਹਨਾਂ ਨੂੰ ਦਿੱਤਾ। ਮੈਂ ਹੁਣ ਬ੍ਰਹਮਸਮੀ ਤੋਂ ਥੱਲੇ ਨਹੀਂ ਸੀ ਉਤਰਦਾ। ਮੈਂ ਕਹਿੰਦਾ ਸੀ ਵੀ ਜਿੰਨੀ ਮਾਇਆ ਸਾਰੀ ਮੈਨੂੰ ਦੇਈ ਜਾਓ ਤੇ ਮੈਂ ਤੁਹਾਡਾ ਜ਼ਿੰਮੇਵਾਰ ਹਾਂ, ਤੂੰ ਤੁਹਾਨੂੰ ਛਡਾਵਾਂਗਾ ਜਮਾਂ ਤੋਂ। ਉਹ ਮੈਂ ਆਪ ਨਾ ਮਾਰਾ ਮੁਕਤ ਹੋਇਆ, ਮਾਇਆ ਦਾ ਮੋਹ ਸੀ, ਮੈਂ ਸੱਪ ਬਣਿਆ ਮਾਇਆ ਦੇ ਮੋਹ ਕਰਕੇ। ਤੇ ਫਿਰ ਜਿਹੜੇ ਮੇਰੇ ਚੇਲੇ ਮੈਨੂੰ ਪਦਾਰਥ ਖਵਾਉਂਦੇ ਰਹੇ ਸੀ, ਇਹਨਾਂ ਨੇ ਮੇਰੇ ਪਾਸੋਂ ਫਿਰ ਹਿੱਸਾ ਲੈਣਾ ਹੀ ਸੀ। ਉਹ ਮੇਰੇ ਮਾਸ ਖਾਣ ਵਾਲੇ ਕੀੜੇ ਬਣ ਕੇ ਸੱਚੇ ਪਾਤਸ਼ਾਹ ਪਏ ਮੇਰੀ ਦੇਹ ਦੇ ਵਿੱਚ। ਹੁਣ ਤੁਹਾਡੀ ਨਿਗ੍ਹਾ ਚ ਸੱਚੇ ਪਾਤਸ਼ਾਹ ਸਤਿਗੁਰੂ ਮੇਰੀ ਪੀਰ ਦੇ ਮਾਲਕ ਮੈਂ ਪੈ ਗਿਆ, ਤੁਸੀਂ ਮੇਰਾ ਉਧਾਰ ਕਰਤਾ ਸੱਚੇ ਪਾਤਸ਼ਾਹ, ਨਹੀਂ ਤਾਂ ਪਤਾ ਨਹੀਂ ਕੀ ਹਾਲਤ ਹੁੰਦਾ। ਇਉਂ ਕੱਚਿਆਂ ਗੁਰਾਂ ਕਰਕੇ ਮੁਕਤ ਨਹੀਂ ਹੋ ਸਕੀ ਸੱਚੇ ਪਾਤਸ਼ਾਹ, ਭਰਮ ਦੇ ਹੀ ਆਏ ਹਾਂ। ਆਪ ਗੁਰੂ ਸੱਚੇ ਹੋ, ਆਪ ਕਲਿਆਣ ਕਰਨ ਵਾਲੇ ਹੋ।